ਅੱਜ ਆਪਾਂ ਚੱਲੇ ਆ ਕੈਂਪਿੰਗ ਕਰਨ। ਮੀਂਹ ਬਾਰਿਸ਼ ਬਹੁਤ ਜ਼ਿਆਦਾ ਹੋਣ ਡਈ ਆ ਤੇ ਛਤਰੀ ਸਭ ਕੁਝ ਲੈ ਕੇ ਚੱਲੇ ਜੰਗਲ ਵੱਲ ਨੂੰ। ਬਣਾ ਗਿਆ ਅੱਗੇ ਜੰਗਲ। ਧਿਆਨ ਨਾਲ ਛਤਰੀ ਨਾ ਉੱਡ ਕੇ। ਧਿਆਨ ਨਾਲ ਜਾ ਨਾ ਹਿਸਾਬ ਨਾਲ। ਬਾਰਿਸ਼ ਬਹੁਤ ਤੇਜ਼ ਹੋ ਗਈ ਆ ਦੇਖੋ। ਜਲਦੀ ਚੱਲ ਕੇ ਭਿੱਜ ਜਾਣਾ ਨਹੀਂ ਤਾਂ ਅਸੀਂ। ਮੀਂਹ ਬਹੁਤ ਤੇਜ਼ ਹੋ ਗਿਆ ਵਾ। ਬਾਰਿਸ਼ ਇੰਨੀ ਤੇਜ਼ ਆ ਤੇ ਗਾਂ ਅਸੀਂ ਤੁਰੇ ਜਾਂਦੇ ਆ ਹੁਣ। ਤੇ ਇੱਧਰ ਇੰਨਾ ਤੇਜ਼ ਹੋ ਗਿਆ ਮੀਂਹ ਤੇ ਜਲਦੀ ਜਾ ਕੇ ਨਾ ਆਪਾਂ ਨਾ ਟੈਂਟ ਲਾ ਲਈਏ ਹੁਣ। ਤੇ ਨਹੀਂ ਤਾਂ ਸਾਡਾ ਤਾਂ ਇਦਾਂ ਹੀ ਬੁਰਾ ਹਾਲ ਹੋ ਜਾਣਾ। ਚਲੋ ਗਾਇਸ ਅਸੀਂ ਦੋਵੇਂ ਦੀ ਛਤਰੀਆਂ ਲਈ ਫਿਰਦੇ ਆ। ਰੱਜੀ ਤੇ ਮੈਂ ਪਿੱਛੇ ਦੇਖੋ। ਮੈਂ ਉਵੇਂ ਤੁਰਿਆ ਫਿਰਦਾ। ਇਹ ਉਦਾਂ ਹੀ ਆ। ਇੱਕੇ ਵਾਰੀ ਮੀਂਹ ਆ ਗਿਆ ਤੇਜ਼। ਅਸੀਂ ਤੋਣੇ ਪਈ ਤਾਂ ਪਹਿਲਾਂ ਟੈਂਟ ਲਾ ਲਾਂਗੇ ਮੀਂਹ ਤੋਂ, ਪਰ ਮੀਂਹ ਆ ਇੱਕੋ ਵਾਰੀ ਗਿਆ। ਅੱਜ ਤਾਂ ਕੰਮ ਗਿੱਲੋ ਗਿੱਲੀ ਹੋ ਗਿਆ ਸਾਰਾ। ਚਲੋ ਬਈ ਅਸੀਂ ਨਾ ਹੁਣ ਜਲਦੀ ਟੈਂਟ ਲਾ ਲਈਏ ਤੇ ਜਿਹੜੇ ਗਿੱਲੇ ਹੋਏ ਆ ਪਹਿਲਾਂ ਸਾਫ਼ ਸਫਾਈ ਕਰ ਲਈਏ ਆ। ਚੱਲ ਖੁਦ ਦੇ ਪੰਗੇ। ਚਲੋ ਗਾਇਸ ਆਪਾਂ ਨਾ ਹੁਣ ਆ ਜਿਹੜਾ ਇੱਥੇ ਵਿਛਾ ਦਈਏ ਤੇ ਮੀਂਹ ਤਾਂ ਬੰਦ ਹੋ ਗਿਆ ਬੜੇ ਚਿਰ ਦਾ। ਮੀਂਹ ਅੱਜ ਵੈਸੇ ਬੜਾ ਲਗਾਤਾਰ ਸਵੇਰ ਦਾ ਪਈ ਜਾਂਦਾ ਸੀ ਤੇ ਹੁਣ ਬੰਦ ਆ। ਚਲੋ ਆਪਾਂ ਕੋਈ ਬਣੂ ਲੈਨੇ ਆ ਉਹਨਾਂ ਚਿਰ। ਭੁੱਖ ਬਹੁਤ ਲੱਗੀ ਹੋਈ ਹੈ। ਬਾਹਰ ਬਣਾਈਏ ਕਿ ਇੱਥੇ? ਬਾਹਰ ਬਣਾਉਣੇ ਹਾਂ ਬਾਹਰ। ਇੱਥੇ ਬਾਹਰ ਬਣਾ ਲੈਂਦੇ ਆ ਹੁਣ ਸਮਾਨ ਕੱਢ ਕੇ। ਚਲੋ ਵੈਸੇ ਮੈਗੀ ਲੈ ਕੇ ਆਏ ਆ। ਇੱਕ ਪੈਕਟ ਬਣਾ ਲੈਨੇ ਆ ਹਨਾ। ਬਹੁਤ ਤੱਕ ਦੋਵੇਂ ਬਣਾ ਲਾਂ ਦੱਸੋ? ਦੋਵੇਂ ਬਣਾ ਲਾ। ਦੋਵੇਂ ਬਣਾ ਲਈਏ। ਤਿੰਨੇ ਬਣਾ ਲਾ। ਬਾਅਦ ਚ ਗੈਸ ਪਕੌੜੇ ਵੀ ਕੱਢਾਂਗੇ। ਭੁੱਖ ਲੱਗੀ 2 ਪੈਕਟ ਹੀ ਆ ਸਾਡੇ ਕੋਲ ਫਿਲਹਾਲ। ਬਾਅਦ ਪਕੌੜੇ ਕੱਢ ਲਾਂਗੇ। ਇੱਕ ਵਾਰੀ ਭੁੱਖ ਲੱਗੀ ਤਾਂ ਮੈਗੀ ਖਾਣੇ ਆਪਾਂ। ਭੁੱਖ ਬਹੁਤ ਲੱਗੀ ਸੀ ਅਸੀਂ ਕਿਹਾ ਕੁਝ ਬਣਾ ਲਈਏ। ਸੱਚੀ ਕੁਝ ਨਹੀਂ ਖਾ ਕੇ ਆਏ। ਤਿੰਨਾਂ ਜਾਣਿਆਂ ਦਾ ਰਜੀ ਵਾਧੂ ਬਣ ਜਾਊਗਾ। ਰਜੀ ਵਾਧੂ ਬਣਾ। ਸੂਪ ਵੀ ਪੀ ਸਕਦੇ ਆ ਬਾਈ। ਉਹ ਵੀ ਬਣਾਓ ਹਨਾ। ਹੋਰ ਕੁਝ ਹੈਗਾ ਸਾਰਾ ਕੁਝ ਧਰ ਦੋ। ਭੁੱਖ ਬਹੁਤ ਲੱਗੀ ਹੋਈ ਆ। ਲੰਮੀ ਰੱਖਣੀ ਕਿ ਬਰੀਕ? ਜਿਵੇਂ ਤੈਨੂੰ ਵਧੀਆ ਲੱਗੇ ਉਵੇਂ ਖਾਣੀ ਆ ਆਪਾਂ ਤਾਂ ਜਿਵੇਂ ਮਰਜ਼ੀ ਕਰਦੇ। ਆ ਲੈ ਆ ਵੀ ਬਣਾਉਣੀ ਕਾਦੇ ਚ? ਕੜਾਈ ਚ ਬਣਾਉਣੀ ਛੋਟੀ ਚ? ਛੋਟੀ ਕੜਾਈ ਚ ਬਹੁਤ ਥੋੜੀ ਬਣਨੀ ਆ। ਹਾਂ ਫਿਰ ਵੱਡਾ ਬਣਨਾ ਹੈ। ਵੱਡੇ ਡੱਬੇ ਚ? ਅੱਜ ਮੈਂ ਸੋਚਦਾ ਪਿਆ ਵਾਂ ਆਪਾਂ ਨਾ ਵੱਡੇ ਭਾਂਡੇ ਚ ਬਣਾ। ਆ ਦੇਖੋ ਗਾਇਸ ਆ ਸ਼ੁਰੂ ਤੋਂ ਨਹੀਂ ਅਸੀਂ ਯੂਜ਼ ਕੀਤੇ ਆ ਜਿਹੜੀਆਂ ਚੀਜ਼ਾਂ ਤੇ ਅੱਜ ਯੂਜ਼ ਕਰਨ ਲੱਗੇ ਆ। ਅਸੀਂ ਸੋਚਿਆ ਚਲ ਖੁੱਲਾ ਭਾਂਡਾ ਇਹਦੇ ਚ ਆਹ ਵੱਡਾ ਹੀ ਆਹ ਹੀ ਆ ਇਹਦੇ ਚ ਹੀ ਬਣ ਪਾਉਣੀ ਆ ਹਨਾ। ਇਦਾਂ ਖੁੱਲ ਜਾਂਦਾ ਵਾ। ਇਦਾਂ ਫੜ ਕੇ ਤੇ ਜਿੰਨੀ ਮਰਜ਼ੀ ਬਣਾ ਲਓ। ਆ ਜਾਣੀ ਪੂਰੀ ਹਨਾ। ਧੋਲਾ ਤੇ ਬਣਾ ਲੈਨੇ ਆ ਛੋਟੇ ਨੂੰ ਰਹਿਣ ਦਿੰਨੇ ਆ। ਇਹਦੇ ਵਿੱਚ ਛੋਟੀ ਚੀਜ਼ ਇੱਕ ਜਾਣੀ ਆਹ ਵਾਲਾ ਤੇ ਫੜ ਲਓ ਉਹਦੇ ਵਿੱਚ ਮਾਰ ਮੁਰਨ ਲਈ। ਇਹ ਤਾਂ ਚੱਲ ਲੈਣਾ ਹੀ ਆ। ਤੇ ਆਹ ਕੌਲੀਆਂ ਆਪਾਂ ਖਾਣ ਨੂੰ ਆ ਜਿਹੜੀਆਂ ਖਾਣ ਲਈ ਇਹ ਤੇ ਇੱਕ ਬੰਦਾ 10 ਖਾਊਗਾ। ਕਿੰਨੀ ਵਧੀਆ ਚੀਜ਼ ਆ ਦੇਖੋ। ਆ ਜਿਹੜੀ ਮਤਲਬ ਨਿੱਕੀ ਜਿਹੀ ਚ ਆਪਾਂ ਜਿਵੇਂ ਮਰਜ਼ੀ ਕੋਈ ਵੀ ਚੀਜ਼ ਬਣਾ ਸਕਦੇ ਆ। ਇੰਨੀ ਸੋਹਣੀ ਚੀਜ਼ ਆਈ ਹਨਾ। ਮੁੜ ਕੇ ਪੈਕ ਵੀ ਵਧੀਆ ਹੋ ਜਾਂਦੀ ਹੈ।
ਕਿਵੇਂ ਸਮਝ ਗਿਆ ਮੈਂ ਇੱਥੇ ਬੈਠਾ ਮੈਂ ਅੱਜ ਜੀ ਬੜਾ ਕਰਦਾ ਸੀਗਾ ਵੀ ਕੈਂਪਿੰਗ ਕਰੀਏ ਮੀਂਹ ਦੇ ਵਿੱਚ ਤਾਂ ਅਸੀਂ ਆ ਗਏ ਸਪੈਸ਼ਲ ਇੱਥੇ ਤੇ ਅਸੀਂ ਫਿਰ ਮੈਗੀ ਮੂਗੀ ਸਾਡੇ ਕੋਲ ਹੈਗੀ ਸੀ ਅਸੀਂ ਕਿਹਾ ਚੱਲ ਬਣਾ ਕੇ ਖਾਵਾਂਗੇ ਆਪਾਂ ਕੈਂਪਿੰਗ 'ਚ ਪਹੁੰਚ ਗਏ ਬਣਾ ਲਾ ਜਲਦੀ ਬਸ ਸੂਟ ਨਹੀਂ ਹੋਣਾ ਯਾਦ ਆਪਾਂ ਪਿਛਲੀ ਵਾਰੀ ਕੀਤੀ ਸੀ ਸਹੀ ਗੱਲ ਨਾ ਪੈਣ ਲੱਗ ਪਣਾ ਹੀ ਹੈਨਾ ਬਾਰਿਸ਼ ਆ ਗਈ ਗਾਇਸ ਮੈਨੂੰ ਜਲਦੀ ਤੋਂ ਜਲਦੀ ਕਰਨਾ ਪੈਣਾ ਨਹੀਂ ਤਾਂ ਜਲਦੀ ਕਰ ਲਾ ਤੂੰ ਭੱਜਿਆ ਵੀ ਨਹੀਂ ਜਾਣਾ ਅੰਦਰ ਹੀ ਕਰਨਾ ਪੈਣਾ ਓਏ ਅੰਦਰ ਪਰ ਫਿਰ ਗਰਮੀ ਜੀ ਲੱਗਦੀ ਰਹਿੰਦੀ ਹੈ ਬਾਹਰ ਵਧੀਆ ਵਾ ਹਨਾ ਖੁੱਲੇ ਜਿਹੇ ਚ ਬਣਾਉਣ ਨੂੰ ਇੱਕ ਹੋਰ ਪੈਕਟ ਹੈਗਾ ਬਣਾ ਲਓ ਯਾਰ ਦੋ ਹੀ ਆ ਭਰਾਵਾ ਕੈਮਰਾਮੈਨ ਨਾ ਭੁੱਖਾ ਰਹਿ ਜੇ ਮੈਂ ਪਾਏ ਆ ਜਿਸ ਕਾਰਨ ਵੇਖਾਂ ਕਿਉਂਕਿ ਮੈਨੂੰ ਭੁੱਖ ਬਹੁਤ ਲੱਗੀ ਹੋਈ ਆ ਮੈਂ ਰੋਟੀ ਵੀ ਨਹੀਂ ਖਾ ਕੇ ਆਇਆ ਕੱਢ ਲਿਆ ਸਾਰੇ ਹਨਾ ਇਹ ਕਿੰਨੇ ਚਿਰ ਚ ਬਣ ਜੂਗੀ 2 ਮਿੰਟ में मैगी तैयार 2 ਮਿੰਟ ਤਾਂ ਕਦੋਂ ਦੇ ਹੋਏ ਹੋਏ ਇਹ ਕਿਉਂ ਇਦਾਂ ਹਲਾ ਹਲਾ ਨਾ ਹਣਾ ਹਲਾ ਲਾ ਸਲੋ ਕਰ ਲੈਣਾ ਗੈਸ ਹਨਾ ਪਰ ਖਾਣ ਦੂਰੋਂ ਹੀ ਇਹਦਾ ਲਾ ਮੈਂ ਸਾਬ ਘਾਟ ਬਣਾਤੀ ਰੱਜੀ ਖਾ ਰਹੇ ਨੇ ਮੈਗੀ ਲਾਪਰੀ ਤੂੰ ਕੜਾਈ 'ਚ ਖਾ ਲਈ ਪਰ ਮੈਨੂੰ ਥੋੜੀ ਮਿਲੀ ਆ ਨਾ ਮੈਂ ਪਾ ਵਾਧੂ ਦਾਂ। ਪਈ ਮੈਂ ਉਹਨੂੰ ਪਾ ਦਿੰਦਾ ਪਤਾ ਮੈਨੂੰ ਥੋੜੀ ਮਿਲੀ ਇੱਥੇ ਯਾਰ ਰੱਜੀ ਤੂੰ ਫਿਰ ਜ਼ਿਆਦਾ ਹੀ ਲਈ ਨਾ ਨੇਰੀ ਆ ਗਈ ਆ ਹਨਾ ਹਾਂ ਉਹ ਬੱਦਲ ਵੀ ਬਹੁਤ ਚੜਾ ਆ ਰੱਜ ਕੇ ਨਹੀਂ ਆਉਣਾ ਪਕੌੜੇ ਕੱਢ ਲਈਏ ਕਿਦਾਂ ਹੀ ਰੁਕ ਜਗੇ ਸਮਾਨ ਲਿਆ ਆਪਣਾ ਹਨਾ ਗਾਇਸ ਮੌਸਮ ਜਿਹੜਾ ਵਾ ਉਹ ਖਰਾਬ ਹੋਈ ਜਾਂਦਾ ਵਾ ਤਾਂ ਇੱਥੇ ਅਸੀਂ ਖਾ ਕੇ ਹਟੇ ਮੈਗੀ ਚਲੋ ਗਾਇਸ ਇੱਥੇ ਮੈਂ ਸੌਂ ਕੇ ਹਟਿਆ ਬਾਈ ਵਾਹ ਵਾਹ ਚਿਰ ਘੰਟਾ ਹੋ ਗਿਆ ਮੈਨੂੰ ਸੁੱਤੇ ਨੂੰ ਇੱਥੇ ਪਕੌੜੇ ਕੱਢ ਲਏ ਆਲੂਆਂ ਵਾਲੇ ਪਕੌੜੇ ਕੱਢ ਲੈਨੇ ਆ ਤੇ ਆਹ ਦੇਖੋ ਬਈ ਨਾਲੇ ਕੌਫੀ ਬਣਾ ਲੈਨੇ ਆ ਆਪ ਕੱਪ ਲਿਆਂਦਾ ਕੌਫੀ ਵਾਲਾ ਆਪਾਂ ਬਈ ਸਾਡਾ ਸਟੈਂਡ ਸਟੂੰਡ ਉਧਰ ਹਵਾ ਨਾਲ ਹੀ ਡਿੱਗਾ ਪਿਆ ਪਹਿਲਾਂ ਉਹ ਚੱਕ ਲਗੇ ਆਪਾਂ ਹਨੇਰੀ ਜੀ ਬੜੀ ਚੱਲਣ ਡਈ ਨਾ ਚਲੋ ਬਈ ਹੁਣ ਇੱਥੇ ਅਸੀਂ ਬਣਾਉਣ ਲੱਗੇ ਆ ਆਲੂ ਦੇ ਪਕੌੜੇ ਆਲੂ ਇੱਕ ਆਲੂ ਦੇ ਪਕੌੜੇ ਬਣਾ ਲੈਣੇ ਆ ਗੋਲ ਗੋਲ ਕਟਿੰਗ ਕਰਕੇ ਕਿਉਂਕਿ ਅਸੀਂ ਮੈਗੀ ਖਾ ਕੇ ਹਟੇ ਆ ਤੇ ਹੁਣ ਜੀ ਕਰਦਾ ਸੀ ਵੀ ਆਪਾਂ ਕੋਈ ਪਕੌੜੇ ਖਾਈਏ ਹੋਏ ਹੋਏ ਉੱਡ ਚੱਲੀ ਸੀ ਗਾਇਸ ਛਤਰੀ ਉੱਡ ਚੱਲੀ ਸੀ ਦੂਰ ਚਲੀ ਜਾਣਾ ਮਹਾ ਹੀ ਫੜੀ ਸਟੈਂਡ ਵੀ ਡਿੱਗ ਗਿਆ ਨੇਰੀ ਨਾਲ ਟੈਂਟ ਹੀ ਨਾ ਉੱਡ ਜਵੇ ਇਧਰ ਤੇਜ਼ ਹੀ ਬੜੀ ਨੇਰੀ ਹੋ ਗਈ ਆ ਬਹੁਤ ਤੇ ਇਧਰ ਰੱਜੀ ਆਪਾਂ ਬਣਾਉਂਦੇ ਵੇਸਣ ਪਾ ਲਿਆ ਵਿੱਚ ਤੇ ਇਧਰ ਪਕੌੜੇ ਜਿਹੜੇ ਆ ਆਪਣੇ ਬਣਨ ਲੱਗੇ ਆ ਤੇ ਮਿਰਚ ਪਾਤੀ ਵਿੱਚ ਹੁਣ ਇਹਦੇ ਚ ਕੱਢਣੇ ਆ ਚੱਲ ਸਹੀ ਆ ਮੈਂ ਕਿਹਾ ਸ਼ਾਇਦ ਕੜਾਈ ਚ ਕੱਢਣੇ ਇਹਦੇ ਚ ਕੱਢ ਲਾ ਵਾਧੂ ਨਾ ਬਸ ਕਿਵੇਂ ਜਿਵੇਂ ਮਾੜਾ ਮੋਟ ਬੰਦੋਬਸਤ ਜਿਹਾ ਕਰਤਾ ਆਪਾਂ ਵੀ ਹਵਾ ਨਾ ਵੱਜੇ ਹਾਂ ਹੋ ਗਿਆ ਵੇਖੀ ਤੇਲ ਗਰਮ ਆ ਨਾ ਨਹੀਂ ਹੁੰਦਾ ਹੈ ਰੋਕ ਕੇ ਪਾਉਣੇ ਆ ਚਲੋ ਵੀ ਤੇਲ ਜਿਹੜਾ ਵਾ ਗਰਮ ਹੋ ਗਿਆ ਵਾ ਤੇ ਹੁਣ ਵਿੱਚ ਪਕੌੜੇ ਕੱਢ ਲਈਏ ਹੈ ਆਵੇ ਇਹਦੇ ਨਾਲ ਨਿਕਲ ਜੂਗੇ
ਚਲੋ ਬਈ ਪਕੌੜੇ ਜਿਹੜੇ ਆ ਉਹ ਵੀ ਰੈਡੀ ਹੋ ਗਏ ਆ ਨਿੱਕਾ, ਉਹ ਉਹਨਾਂ ਨੂੰ ਕੱਢਣ ਡਏ ਆਪਾਂ। ਇਹਦੇ ਲਈ ਛੋਟੀ ਜੀ ਉਹ ਚਾਹੀਦੀ ਦੂਸਰੀ ਕੱਢਣ ਵਾਲੀ ਹਨਾ। ਕਾਫੀ ਦਾ ਵੀ ਸਮਾਨ ਲਿਆ। ਯਾਰ ਖਾ ਕੇ ਵੇਖਾ ਕੋਈ ਸਵਾਦ ਐਂਡ। ਇੱਥੇ ਆਪਾਂ ਪਹਿਲਾਂ ਕਾਫੀ ਬਣਾਵਾਂਗੇ ਫਿਰ ਖਾਵਾਂਗੇ ਪਕੌੜੇ ਕਾਫੀ ਦੇ ਨਾਲ। ਜਿਆਦੀ ਹਵਾ ਆਈ ਤਾਂ ਆਪਾਂ ਅੰਦਰ ਚੱਲ ਜਾਣਾ ਹਨਾ, ਅੰਦਰ ਬਹਿ ਕੇ ਬਣਾਵਾਂਗੇ ਰਮਾਨ ਨਾਲ। ਓਏ ਹੋਏ ਜ਼ਿਆਦਾ ਹੀ ਹੋ ਗਿਆ ਨੇੜ। ਹਾਂ ਖੁੱਲੇ ਚ ਬਹਿ ਕੇ ਗੈਸ ਬਣਾਉਣ ਨੂੰ ਮਜ਼ਾ ਆਉਂਦਾ, ਅੰਦਰ ਗਰਮੀ ਲੱਗਦੀ ਤਾਂ ਹੀ ਅੰਦਰ, ਇੱਥੇ ਬਾਹਰ ਬਣਾਉਣ ਲੱਗ ਪਈਦਾ, ਵਧੀਆ ਲੱਗਦਾ ਹਨਾ। ਟੈਂਟ ਦੇ ਅੰਦਰ ਗਰਮੀ ਲੱਗਣ ਲੱਗ ਪੈਂਦੀ, ਟੈਂਟ ਦੇ ਅੰਦਰ ਬਣਾ ਵੀ ਨਹੀਂ ਨਾ ਸਕਦੇ, ਧੂਆਂ ਹੋ ਜਾਣਾ ਨਾਲੇ। ਹਾਂ ਹਵਾ ਤਾਂ ਪੈ। ਹੁਣ ਆਪਾਂ ਬਣਾਉਣ ਲੱਗੇ ਆ ਕਾਫੀ। ਕਾਫੀ ਦਾ ਕੰਮ ਥੋੜਾ ਜਿਹਾ ਉਲਟ ਹੋ ਗਿਆ ਵਾ, ਪਤਾ ਕਿੱਦਾਂ? ਕਾਫੀ ਬਣਾਉਣੀ ਸੀ ਉਹਦੇ ਚ ਜਿਹਦੇ ਚ ਅਸੀਂ ਪਕੌੜੇ ਕੱਢ ਲਈ ਹਨਾ, ਤੇ ਹੁਣ ਉਹਦੇ ਚ ਤੇਲ ਆ, ਤੇ ਹੁਣ ਕਾਫੀ ਬਣਨ ਲੱਗੀ ਆ ਕੜਾਈ ਚ। ਅਸੀਂ ਸੋਚਿਆ ਵੀ ਇਹਦੇ ਚ ਬਣਾ ਲਈਏ, ਤੇ ਆਪਾਂ ਸਾਰਾ ਸਮਾਨ ਅੰਦਰੋਂ ਕਾਫੀ ਦਾ ਵੀ ਕੱਢ ਲਈਏ, ਦੁੱਧ ਵੀ ਕੱਢ ਲਈਏ, ਫਿਰ ਆਪਾਂ ਬਣਾਉਣੇ ਕਾਫੀ। ਆ ਫੜੀ ਚਲੋ ਬਈ ਹੁਣ ਕੜਾਈ ਦੇ ਵਿੱਚ ਕਾਫੀ ਬਣੂਗੀ। ਆਹ ਮੈਂ ਬੜਾ ਵਧੀਆ ਸੈਟ ਬਣਾਇਆ, ਨਹੀਂ ਤਾਂ ਇੰਨੀ ਹਵਾ ਚ ਤਾਂ ਓਏ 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 ਜ਼ਿਆਦਾ ਹੀ ਹੋ ਗਈ ਤੇਜ਼। ਚਾਰ ਜੀ ਪਾਤਾ ਦੁੱਧ। ਇਹ ਆ ਬਰਾਊਨ ਸ਼ੂਗਰ ਹਨਾ, ਇੱਕ ਤਾਂ ਮੌਸਮ ਘੈਂਟ ਆ ਤੇ ਉੱਪਰੋਂ ਕਾਫੀ ਕੜਾਈ ਚ। ਤੇ ਆ ਬਰਾਊਨ ਸ਼ੂਗਰ ਹੈ, ਵਧੀਆ ਹੁੰਦੀ ਆਪਣੇ ਸਿਹਤ ਲਈ। ਤੇ ਇਹ ਬਣਾਉਣ ਲੱਗੇ ਤੇ ਨਾਲ ਪਕੌੜੇ ਤੇ ਰੈਡੀ ਆ। ਮੈਂ ਕਿਹਾ ਚਲੋ ਕਾਫੀ ਦੇ ਨਾਲ ਹੀ ਬਣਾ, ਉਹਦਾ ਮਜ਼ਾ ਨਹੀਂ ਆਉਣਾ ਸੁੱਕੇ ਜੇ ਖਾਣ ਲੱਗਿਆ। ਫਿਰ ਨਾਲੇ ਹੈਲਦੀ ਚੀਜ਼ ਇੱਕ ਹਿਸਾਬ ਨਾਲ ਯੂਜ਼ ਕਰਨ ਲੱਗੇ ਆ ਨਾ ਆਪਾਂ। ਸ਼ੂਗਰ ਹੈਲਦੀ ਆ ਫੁੱਲ। ਸ਼ੂਗਰ ਪਾ ਨਾ ਪਾ ਦੇ ਆਪਦੇ ਹਿਸਾਬ ਨਾਲ, ਬਾਈ ਸਾਰੀ ਨਾ ਪਾ ਦੇ। ਵਾਓ ਚਮਚਾ ਨਹੀਂ ਲੱਭਾ ਤੇ ਇਹਦੇ ਨਾਲ ਕਮਾਈ ਜਾਂਦੀ। ਚਮਚਾ ਨਾ ਲੱਗੀ ਨਾ, ਸਾਰੇ ਖਰਾਬ ਆ। ਲਾਲਾ ਬੰਦ ਕਰ। ਹਾਂ ਨਾ ਲੋ ਅਸੀਂ ਇਹ ਕਰਦੇ ਪਏ, ਉਧਰ ਮੱਝਾਂ ਤੁਰੀਆਂ ਆਉਂਦੀਆਂ ਦੇਖੋ ਸਾਹਮਣੇ। ਇਹਨਾਂ ਨੂੰ ਕਾਫੀ ਪਿਆ ਦੀ ਗਾਇਸ। ਕਾਫੀ ਦਾ ਏਦਾਂ ਬਣਿਆ ਫੁੱਟ ਗਈ, ਕੰਮ ਸਾਡਾ ਫੇਲ ਹੋ ਗਿਆ। ਆਹ ਤਾਂ ਐਟੀਟਿਊਡ ਚ ਤੁਰੀ ਆਉਂਦੀ ਫੁੱਲ। ਰੋਕ ਦੇ ਆਪੇ ਸਿਆਣੀ ਮੁੜ ਗਈ ਹਾਂ। ਸਾਰਾ ਕੁਛ ਹੀ ਉੱਡਣ ਨੂੰ ਫਿਰਦਾ ਹੁਣ, ਹਨੇਰੀ ਆ ਗਈ ਬਹੁਤ। ਹਾਂ ਰੱਜੀ ਜ਼ਿਆਦਾ ਹੀ ਹੋ ਗਿਆ ਤਾਂ। ਛਤਰੀ ਵਿੰਗੀ ਹੋ ਗਈ, ਇਧਰੋਂ ਟੁੱਟ ਹੀ ਗਈ ਆ, ਸਿੱਧੀ ਕਰਨੀ ਪੈਣੀ। ਹਨੇਰੀ ਨੇ ਛਤਰੀ ਵਿੰਗੀ ਕਰਕੇ ਰੱਖਤੀ ਸਾਰੀ। ਉਹ ਵੀ ਉੱਡ ਗਿਆ। ਹੁਣ ਕੀ ਹੋਇਆ? ਹੁਣ ਆਪਾਂ ਆ ਗਏ ਬਲੈਕ ਕਾਫੀ ਤੇ ਗਾਇਸ। ਉਹ ਨਾ ਫੁੱਟ ਗਈ ਤੁਹਾਨੂੰ ਦੱਸਿਆ, ਤੇ ਇਸ ਕਰਕੇ ਹੁਣ ਬਲੈਕ ਕਾਫੀ ਅਸੀਂ ਕਿਹਾ ਚਲੋ ਕਾਫੀ ਬਣਾਉਣੀ ਬਲੈਕ ਹੀ ਬਣਾ ਦਈਏ। ਪਾ ਦੇ ਹੋਰ ਹਾਂ। ਚਲੋ ਬਈ ਆਪਣੀ ਬਲੈਕ ਕਾਫੀ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਇਹਨੂੰ ਪੀ ਲਾਂਗੇ। ਹਵਾ ਨੇ ਸਾਨੂੰ ਨਾ ਔਖਾ ਕੀਤਾ ਹੋਇਆ ਵਾ, ਕੋਈ ਚੀਜ਼ ਨਹੀਂ ਬਣਦੀ ਪਈ, ਮਤਲਬ ਤੇਜ਼ ਆ, ਉਹ ਹਵਾ ਬਹੁਤ ਵੱਜਦੀ ਆ। ਤੇ ਚਲੋ ਹੁਣ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆ ਬਲੈਕ ਕਾਫੀ ਹੋਣਾ ਹੋ ਗਈ ਤੇ ਆ ਗਾਇਸ ਨਾਲ ਪਕੌੜੇ। ਚਲੋ ਆਪਾਂ ਖਾਣੇ ਆ। ਵਧੀਆ ਬਣੀ। ਚਲੋ ਗਾਇਸ ਹੁਣ ਆਪਾਂ ਖਾ ਲਗੇ ਪਕੌੜੇ। ਆ ਜਾਓ ਜਿੰਦਾ ਜੀ ਕਰਦਾ ਵਾ, ਮੈਂ ਤੇ ਖਾਣ ਲੱਗਾ। ਕਾਫੀ ਦੱਸੀ ਉਹਦੇ ਤੋਂ ਬਿਨਾਂ ਵਧੀਆ ਬਣ ਗਈ। ਸ਼ਾਇਦ ਦੁੱਧ ਚ ਪ੍ਰੋਬਲਮ ਹੋਣੀ ਕੋਈ ਹਨਾ, ਤਾਂ ਕਰਕੇ ਏਦਾਂ ਆ। ਬਹੁਤ ਘੈਂਟ ਬਲੈਕ ਕਾਫੀ ਦੇ ਨਾਲ ਪਕੌੜੇ ਐਂਡ ਚੀਜ਼, ਮਜ਼ਾ ਫੁੱਲ ਆਉਣ ਜਾ ਖਾ ਕੇ। ਬਈ ਦੇਖੋ ਇੱਥੇ ਕੀ ਤੁਰਿਆ ਫਿਰਦਾ, ਨਿਓਲਾ ਦੀਦਾ ਵਾ, ਧਿਆਨ ਨਾਲ ਦੇਖ ਲਓ ਬਈ। ਇੱਥੇ ਸਾਰੇ ਜਣੇ ਹੀ ਵੇਖਦੇ, ਮੈਂ ਮਰਜੀ ਇੱਥੇ ਬੈਠੀ ਵੇਖੀ ਹਨਾ ਕਿੱਧਰ ਨੂੰ ਤੁਰਿਆ ਜਾਂਦਾ ਹੈ। ਇਹ ਗਾਇਸ ਹੁਣ ਦਾ ਟਾਈਮ ਤਾਂ ਹੋ ਗਿਆ, ਮੈਨੂੰ ਲੱਗਦਾ ਕਾਫੀ 12-1 ਵੱਜ ਗਿਆ। ਤੇ ਬਾਰਿਸ਼ ਥੋੜੀ ਘਟ ਗਈ ਸੀ, ਮਤਲਬ ਹਟ ਹੀ ਗਈ ਸੀ, ਤੇ ਜਿਸ ਕਾਰਨ ਇੱਥੇ ਸੌਂ ਗਿਆ, ਆਰਾਮ ਕਰ ਰਿਹਾ ਵਿੱਚ। ਤੇ ਅੰਦਰ ਵਾਲਾ ਜਿਹੜਾ ਟੈਂਟ ਉਹ ਉੱਡਣ ਕਰਦਾ ਪਿਆ। ਸੋ ਗਏ ਕਾ ਨਹੀਂ ਆ ਤਾਂ ਲਾਈ मक्खियाँ लाला चलो सो जाओ का भैंसे भी आ गई का हवा चलती पई बाहर भैंसे भी आ गई
ਫੈਂਸ ਇੱਧਰ ਆ ਗਈਆਂ ਫਿਰ ਵਾਪਸ ਤੇ ਹੋ ਕੇ ਵੀ ਆ ਗਈਆਂ ਹੋਰ ਪਹਿਲਾਂ ਖਾ ਪੀ ਆਈਆਂ ਹੈ ਸਿਆਣੀਆਂ ਬਹੁਤ ਆ ਵੇ ਵੇਖ ਲਓ ਉਹਨਾਂ ਨੂੰ ਪਤਾ ਵਾ ਵੀ ਇੱਥੇ ਆਪਣੀ ਕੈਂਪਿੰਗ ਹੁੰਦੀ ਪਈ ਹੈ। ਹੁਣ ਆਪਾਂ ਜਿਹੜਾ ਜਿੰਨਾ ਵੀ ਸਮਾਨ ਆ ਕੈਂਪਿੰਗ ਦਾ ਸਾਰਾ ਆਪਾਂ ਸਾਫ਼ ਕਰ ਕਰਕੇ ਬਰਤਨ ਜਿਹੜੇ ਐਵੇਂ ਦੇ ਹਨਾ ਸਪੈਸ਼ਲ ਕੈਂਪਿੰਗ ਵਾਲੇ ਆ ਤੈਨੂੰ ਸਾਫ਼ ਕਰ ਕਰਕੇ ਧੋ ਕੇ ਇਹਨਾਂ ਨੂੰ ਆਪਾਂ ਹੁਣ ਪੈਕ ਕਰ ਲੈਣਾ ਵਾ ਡੱਬਿਆਂ 'ਚ ਬੰਦ ਕਰ ਲੈਣਾ ਤਾਂ ਹੁਣ ਵਾਪਸ ਟੈਂਟ ਪੈਕ ਕਰਕੇ ਜਾਂਦੇ ਆ ਘਰੇ। ਬਈ ਜਿੰਨੇ ਵੀ ਸਾਰਾ ਸਮਾਨ ਸੀ ਸਾਰਾ ਪੈਕ ਕਰ ਲਿਆ ਵਾ। ਹੁਣ ਜਿਹੜਾ ਆਪਾਂ ਗੰਦ ਪਿੱਲ ਪਾਇਆ ਉਹ ਆਪਾਂ ਲਿਫਾਫੇ 'ਚ ਪਾਇਆ ਵਾ ਚੱਕ ਕੇ ਕਿਉਂਕਿ ਸਫਾਈ ਇੱਥੇ ਕਰਕੇ ਜਾਈਦੀ ਹੁੰਦੀ ਆ ਤੇ ਆਪਾਂ ਬਾਅਦ 'ਚ ਲੈ ਜਾਾਂਗੇ ਚੱਕ ਕੇ ਨਿੱਕੇ ਆ ਬਈ। ਹੁਣ ਆਪਾਂ ਚੱਲੇ ਆ ਵਾਪਸ ਸਾਰਾ ਕੁਝ ਸਮਾਨ ਪੈਕਿੰਗ ਹੋ ਗਈ ਆ ਤੇ ਵਾਪਸ ਚੱਲਿਆ। ਕਿੰਨਾ ਮੀਂਹ ਪੈਂਦਾ ਪਿਆ ਸੀ ਸਵੇਰੇ ਤੋਂ ਕਿੰਨਾ ਵਧੀਆ ਸੀ ਸਵੇਰੇ ਹਨਾ ਮੌਸਮ ਘੈਂਟ ਸੀ। ਹੁਣ ਤੇ ਚਲੋ ਸ਼ਾਮ ਦਾ ਸਮਾਂ ਹੋ ਚੱਲਿਆ ਵਾ ਤੇ ਹੁਣ ਅਸੀਂ ਸ਼ਾਮ ਨੂੰ ਸਾਰੀ ਪੈਕਿੰਗ ਕਰਕੇ ਤੇ ਚੱਲੇ ਘਰੇ। ਚਲੋ ਬਈ ਹੁਣ ਅਸੀਂ ਚੱਲੇ ਆ ਘਰੇ ਸਾਰੀ ਪੈਕਿੰਗ ਕਰ ਲਈ ਆ ਤੇ ਲਾਪਰੀ ਲੱਜੀ ਹੋਣੀ ਚਲੇ ਗਏ ਗਾਂ ਤੇ ਆਪਾਂ ਵੀ ਚੱਲੀਏ। ਜੇ ਤੁਹਾਨੂੰ ਵਧੀਆ ਲੱਗੀ ਕੈਂਪਿੰਗ ਲਾਈਕ ਜ਼ਰੂਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਅਗਲੀ ਕੈਂਪਿੰਗ ਘੈਂਟ ਜੀ ਦੇ ਨਾਲ ਬਾਏ।